केंद्र सरकार ने किसानों मक्की दाल ते कपाह ते एमएसपी दा दित्ता प्रस्ताव 5 साल लई होवेगा करार एमएसपी ते फसल खरीदी नहीं होवेगी कोई सीमा केंद्र सरकार दे एमएसपी वाले प्रस्ताव ते किसानों ने नहीं दित्ता कोई फाइनल जवाब किसान आगू बोले आज ते कल अपने साथियों नाल करांगे चर्चा फिर ही लवांगे कोई फैसला फिलहाल जारी रहेगा प्रदर्शन सीएम भगवंत मान दा वड्डा बयान बोले दालां दी फसल दे नाल पंजाब च आवेगी दूजी हरित क्रांति विदेशां तों दालां खरीदण दी थां पंजाब च उगाउण दी कीती वकालत सीएमान वालों पंजाब च इंटरनेट सेवावां बंद करन दा विरोध बोले नेट बंद होण कारण बच्चियां दी पढ़ाई ते पै रिहा माड़ा असर एग्जाम दौरान ऑनलाइन स्टडी हो रही है प्रभावित गृह मंत्रालय दे आदेशां ते पंजाब दे 7 जिलियां च बंद है इंटरनेट पंजाब च कल तो 3 दिन तक बीजेपी लीडरां दे घरां बाहर लगणगे धरने 3 दिनां दे लई सूबे पंच टोल प्लाजा रहणगे फ्री सन किसान मोर्चे दी मीटिंग च लिया फैसला मुख्यमंत्री मान खिलाफ सुखबीर सिंह बादल दे वल्लों पाए मानहानी दे केस च अज सुनवाई मुक्तसर दी कोर्ट पेश हो सकदे ने सीएम मान ईडी ने अज फिर 6वीं वार केजरीवाल नूं पुछगिछ लई कीता समन पर केजरीवाल दे पेश होण ते सस्पेंस बरकरार शराब घोटाले च पुछगिछ करना चाहुंदी है ईडी चंडीगढ़ मेयर चोन नूं लैके सुप्रीम कोर्ट च अहम सुनवाई अज देर रात बीजेपी दे मेयर मनोज सोनकर ने दिता इस्तीफा आप दे 3 काउंसलर्स बीजेपी च होए शामिल दोबारा चोन हुई तां बीजेपी दा मेयर बनना तय डॉक्टर इंद्रबीर सिंह ने जर मुड़ बने चीफ खालसा दीवान दे प्रधान 97 वोटां दे नाल हासिल की जित सुरिंदरजीत सिंह पाल नूं हराया दलजीत कलसी समेत अमृतपाल दे बाकी साथियों दे पटीशन ते अज पंजाब हरियाणा हाई कोर्ट सुनवाई एनएसए तहत की गिरफ्तारी नूं दित्ती गई है चुनौती पिछली सुनवाई ते कोर्ट ने जेल प्रशासन तो मंगया सी जवाब बहाली चल रहे कौमी इंसाफ मोर्चे नूं लेके अज पंजाब हरियाणा हाई कोर्ट सुनवाई सड़क रोके जाण खिलाफ पाई गई है पटीशन बंदी सिंघां दी रिहाई नूं लेके 1 साल तो चल रहा मोर्चा संगरूर तो सांसद सिमरनजीत सिंह मान ने पंजाब दे लोकां नूं कीती अपील संघर्ष कर रहे किसानां दा दिओ साथ किसानां दीआं जायज मंगां नूं भी प्रवान करे सरकार बनाला च नसराला च पुलिस नाल एनकाउंटर च 2 शख्स जख्मी दोहां दीआं लत्तां ते लगियां गोलियां बीते दिनी 2 पेट्रोल पंपां ते कीती सी लूट तरन तारण दे पिंड पैलचण पछाते व्यक्तियां ने डेयरी मालक ते कीती फायरिंग गोली लगण दे नाल गंभीर रूप च होया जख्मी कुछ दिन पहला रंगदारी मंगण दा आया सी फोन ਪੰਜਾਬ ਦੇ ਅਰਜੁਨ ਦੇ ਨਗਰ ਚ ਦਿਨ ਦਿਹਾੜੇ ਇੱਕ ਵਿਅਕਤੀ ਦੇ ਨਾਲ ਲੁਟੇਰਿਆਂ ਨੇ ਤੇਜ਼ ਹਥਿਆਰਾਂ ਨਾਲ ਵਿਖਾ ਕੇ ਇਸ ਘਟਨਾ ਦਿੱਤਾ ਅੰਜਾਮ ਨਕਦੀ ਅਤੇ ਮੋਬਾਈਲ ਖੋ ਕੇ ਫਰਾਰ ਹੋਏ ਲੁਟੇਰੇ ਫਾਜ਼ਿਲਕਾ ਚ ਫਲਾਈਓਵਰ ਤੇ ਗੈਸ ਏਜੰਸੀ ਦੇ ਕਰਮਚਾਰੀ ਨਾਲ ਹੋਈ ਲੁੱਟ ਲੁਟੇਰਿਆਂ ਨੇ ਹਮਲਾ ਕਰਕੇ 2 ਕਰਮਚਾਰੀਆਂ ਨੂੰ ਕੀਤਾ ਜ਼ਖਮੀ ਪੁਲਿਸ ਬੋਲੀ 1 ਰੁਪਿਆ ਵੀ ਨਹੀਂ ਹੋਇਆ ਗਾਇਬ ਪੰਜਾਬ ਦੇ ਪਿੰਡ ਕਟਿਆਲ ਕਲਾਂ ਚ ਪੁਲਿਸ ਮੁਲਾਜ਼ਮ ਦੀ ਕੁੱਟਮਾਰ ਕੁਝ ਲੋਕਾਂ ਨੇ ਘਰ ਚ ਵੜ ਕੇ ਡੰਡਿਆਂ ਨਾਲ ਕੁੱਟਿਆ ਪੁਲਿਸ ਕਰਮੀ ਤੇ ਲਗਾਏ ਗਾਲਾਂ ਕੱਢਣ ਦੇ ਇਲਜ਼ਾਮ ਉਦਾਸਪੁਰ ਚ ਕੁਝ ਲੋਕਾਂ ਨੇ ਬਜ਼ੁਰਗ ਨਾਲ ਕੀਤੀ ਕੁੱਟਮਾਰ ਗੁਆਂਢੀਆਂ ਤੇ ਲੱਗੇ ਕੁੱਟਮਾਰ ਕਰਨ ਦੇ ਇਲਜ਼ਾਮ ਸੀਵਰੇਜ ਲਾਈਨ ਪਾ ਰਹੇ ਮਜ਼ਦੂਰਾਂ ਨੂੰ ਚਾਹ ਦੇਣ ਗਿਆ ਸੀਗਾ ਬਜ਼ੁਰਗ ਲੁਧਿਆਣਾ ਚ ਲੋਕਾਂ ਨੇ ਇੱਕ ਮੰਚਲੇ ਦੀ ਕੀਤੀ ਕੁੱਟਮਾਰ ਬਾਅਦ ਚ ਕੀਤੇ ਪੁਲਿਸ ਦੇ ਹਵਾਲੇ ਬਾਅਦ ਚ ਇੱਕ ਮਹਿਲਾ ਨਾਲ ਛੇੜਛਾੜ ਕਰਨ ਦੇ ਨੇ ਇਲਜ਼ਾਮ ਅੰਮ੍ਰਿਤਸਰ ਦੀ ਭਾਈ ਮੰਝ ਸਿੰਘ ਰੋਡ ਤੇ ਕੁਝ ਮੁੰਡਿਆਂ ਨੇ ਕੁੜੀਆਂ ਦੇ ਘਰ ਤੇ ਕੀਤੀ ਭੰਨਤੋੜ ਕੁੜੀਆਂ ਨੇ ਮੁੰਡਿਆਂ ਖਿਲਾਫ ਦਰਜ ਕਰਵਾਈ ਛੇੜਛਾੜ ਦੀ ਸ਼ਿਕਾਇਤ ਵੀਡੀਓ ਦੇ ਆਧਾਰ ਤੇ ਮੁਲਜ਼ਮਾਂ ਦੀ ਪਾਲਸ ਡਿਊਟੀ ਪੁਲਿਸ ਝੱਜਰ ਦੇ ਪਿੰਡ ਮਰਿਆਣਾ ਚ ਪੰਚ ਤਾਕਤ ਚੋਰਾਂ ਨੇ ਤੋੜੀ ਗੋਲਕ ਸਾਰੇ ਪੈਸੇ ਲੈ ਕੇ ਹੋਏ ਫਰਾਰ ਅਬੋਹਰ ਦੀ ਜੰਮੂ ਬਸਤੀ ਚ 2 ਚੋਰਾਂ ਨੇ ਕੰਨ ਬਣਾਇਆ ਨਿਸ਼ਾਨਾ ਜੁਐਲਰੀ ਅਤੇ ਹੋਰ ਸਮਾਨ ਚੋਰੀ ਕਰਕੇ ਹੋਏ ਫਰਾਰ ਪਿਛਲੇ ਕੁਝ ਸਮੇਂ ਤੋਂ ਬੰਦ ਪਿਆ ਸੀ ਘਰ ਪਠਾਨਕੋਟ ਦੇ ਸਰਨਾ ਇਲਾਕੇ ਚੋਰਾਂ ਨੇ ਇੱਕ ਦੁਕਾਨ ਨੂੰ ਬਣਾਇਆ ਨਿਸ਼ਾਨਾ 30,000 ਰੁਪਏ ਦੀ ਨਕਦੀ ਚੋਰੀ ਕਰਕੇ ਹੋਏ ਫਰਾਰ ਖਨਾਲ ਦੇ ਮਾਲ ਰੋਡ ਤੇ ਐਕਸਿਸ ਬੈਂਕ ਦੇ ਏਟੀਐਮ ਚੋਰੀ ਕਟਰ ਨਾਲ ਏਟੀਐਮ ਕੱਟ ਕੇ 6.5 ਲੱਖ ਰੁਪਏ ਲੈ ਕੇ ਚੋਰ ਹੋਏ ਫਰਾਰ ਸਿਰਫ 6 ਮਿੰਟ ਹੀ ਕੱਟਣ ਦਿੱਤਾ ਅੰਜਾਮ ਕਰਨਾਲ ਚੋਰਾਂ ਨੇ ਫਿਲਮੀ ਸਟਾਈਲ 'ਚ ਲੱਖਾਂ ਦੀ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ ਮਾਲ ਰੋਡ ਤੇ ਐਕਸਿਸ ਬੈਂਕ ਦੇ 2 ਏਟੀਐਮ 'ਚ ਆਏ 4 ਚੋਰ 6 ਮਿੰਟ ਹੀ ਚੋਰੀ ਕਰਕੇ ਹੋਏ ਰਫੂ ਚੱਕਰ ਫਾਜ਼ਿਲਕਾ ਦੇ ਹੋਟਲ 'ਚ ਹੰਗਾਮਾ ਕਰਨ ਵਾਲੇ ਸ਼ਖਸ ਦੇ ਖਿਲਾਫ਼ ਕੇਸ ਦਰਜ ਚਿਕਨ ਖਾ ਕੇ ਪੈਸੇ ਦੇਣ ਦੀ ਥਾਂ ਕੀਤੀ ਭੰਨਤੋੜ 260 ਰੁਪਏ ਬਣਿਆ ਸੀ ਬਿੱਲ ਮੋਹਾਲੀ ਦੇ ਸੈਕਟਰ 78-49 'ਚ ਲਾਈਟਾਂ ਨੇੜੇ 2 ਗੱਡੀਆਂ ਦਾ ਜ਼ੋਰਦਾਰ ਟੱਕਰ ਹਾਦਸੇ 2 ਵਿਅਕਤੀਆਂ ਦੀ ਹੋਈ ਮੌਤ ਤੇਜ਼ ਰਫ਼ਤਾਰੀ ਕਾਰਨ ਵਾਪਰਿਆ ਹਾਦਸਾ ਮੋਗਾ ਦੇ ਪਿੰਡ ਡਗਰੂ ਦੇ ਕੋਲ ਤੇਜ਼ ਰਫ਼ਤਾਰ ਇਨੋਵਾ ਨੇ ਬਾਈਕ ਮਾਰੀ ਟੱਕਰ ਪਤੀ ਪਤਨੀ ਅਤੇ ਇੱਕ ਬੱਚਾ ਹੋਇਆ ਜ਼ਖਮੀ ਇਨੋਵਾ ਚਾਲਕ ਨੇ ਖੁਦ ਪਹੁੰਚਾਇਆ ਹਸਪਤਾਲ ਫਿਰੋਜ਼ਪੁਰ ਚਟਾਈ ਮੁਨਸ਼ੀ ਰਾਮ ਨੇੜੇ 2 ਮੋਟਰਸਾਈਕਲਾਂ 'ਚ ਚੋਰੀ ਹੋਈ ਟੱਕਰ ਹਾਦਸੇ 'ਚ ਬਾਈਕ ਸਵਾਰ 4 ਵਿਅਕਤੀ ਹੋਏ ਜ਼ਖਮੀ ਸੜਕ ਸੁਰੱਖਿਆ ਫੋਰਸ ਨੇ ਪਹੁੰਚਾਇਆ ਹਸਪਤਾਲ ਮੋਗਾ ਦੇ ਬੋਹਨਾ ਚੌਕ ਨੇੜੇ ਬੇਕਾਬੂ ਹੋਇਆ ਇੱਕ ਟਰੱਕ ਕਈ ਗੱਡੀਆਂ ਨੂੰ ਟੱਕਰ ਮਾਰਨ ਤੋਂ ਬਾਅਦ ਵਰਕਸ਼ਾਪ 'ਚ ਪਲਟਿਆ ਡਰਾਈਵਰ ਮੁਤਾਬਕ ਟਾਇਰ ਫਟਣ ਕਾਰਨ ਵਾਪਰੀ ਬੁਰੀ ਘਟਨਾ ਬਿਆਸ ਨੇੜੇ ਨੈਸ਼ਨਲ ਹਾਈਵੇ 'ਤੇ ਵਾਪਰਿਆ ਹਾਦਸਾ ਮੋਟਰਸਾਈਕਲ ਅਤੇ ਰੇਹੜੀ ਵਿਚਾਲੇ ਹੋਈ ਟੱਕਰ ਦੋਹਾਂ ਨੇ ਇੱਕ ਦੂਜੇ 'ਤੇ ਲਗਾਇਆ ਲਾਪਰਵਾਹੀ ਦਾ ਇਲਜ਼ਾਮ ਖੰਨਾ 'ਚ ਸੰਘਣੀ ਧੁੰਦ ਕਾਰਨ ਨੈਸ਼ਨਲ ਹਾਈਵੇ 'ਤੇ ਟਕਰਾਈਆਂ ਗੱਡੀਆਂ ਖੜ੍ਹੀ ਬੱਸ ਦੇ ਪਿੱਛੇ ਵੱਜੀਆਂ 7 ਤੋਂ 8 ਗੱਡੀਆਂ ਹਾਦਸੇ 'ਚ 3 ਵਿਅਕਤੀ ਹੋਏ ਸਕਦੇ
ਮੁਗਾ ਚ ITI ਨੇੜੇ ਪਲਟਿਆ ਟੈਂਪੂ ਟਰੈਵਲਰ ਸੜਕ ਤੇ ਪਈ ਮ੍ਰਿਤ ਗਾਂ ਨਾਲ ਟੱਕਰ ਤੋਂ ਬਾਅਦ ਵਾਪਰਿਆ ਹਾਦਸਾ ਚਾਲਕ ਦੀ ਮੌਤ ਇੱਕੋ ਪਰਿਵਾਰ ਦੇ 9 ਲੋਕ ਜ਼ਖਮੀ ਗੁਹਾਨਾ ਚ ਮਹਿਮ ਰੋਡ ਤੇ ਤੇਜ਼ ਰਫ਼ਤਾਰ ਕੈਂਟ ਨੇ ਸਕੂਟੀ ਨੂੰ ਮਾਰੀ ਟੱਕਰ ਹਾਦਸੇ ਚ ਮੌਕੇ ਤੇ ਹੋਈ ਸਕੂਟੀ ਚਾਲਕ ਦੀ ਮੌਤ ਗੱਡੀ ਛੱਡ ਕੇ ਫਰਾਰ ਹੋਇਆ ਚਾਲਕ ਖੰਨਾ ਦੇ ਦੁਰਾਹਾ ਚ ਟਰਾਂਸਫਾਰਮਰ ਦੀ ਫੈਕਟਰੀ ਚ ਲੱਗੀ ਭਿਆਨਕ ਅੱਗ ਸ਼ਾਰਟ ਸਰਕਟ ਹੋਣ ਕਾਰਨ ਵਾਪਰ ਪੂਰੀ ਘਟਨਾ ਜਾਂ ਨੁਕਸਾਨ ਤੋਂ ਰਿਹਾ ਬਚਾ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਦੇ ਲੋਕਾਂ ਨੇ ਸੜਕ ਜਾਮ ਕਰਕੇ ਰੁਕਾਈਆਂ ਬੱਸਾਂ ਡਰਾਈਵਰਾਂ ਨੂੰ ਬੱਸ ਅੱਡੇ ਅੰਦਰ ਬੱਸਾਂ ਲਿਜਾਉਣ ਲਈ ਕਿਹਾ ਬੱਸਾਂ ਨਾ ਰੁਕਣ ਨਾਲ ਲੋਕਾਂ ਹੋ ਰਹੇ ਪਰੇਸ਼ਾਨ ਸੋਹਾਣਾ ਦੇ ਸੈਕਟਰ 36 ਦੀ ਸੁਸਾਇਟੀ ਦੇ ਲੋਕਾਂ ਨੇ ਬਿਲਡਰ ਖਿਲਾਫ਼ ਕੀਤਾ ਪ੍ਰਦਰਸ਼ਨ ਮੈਨੇਜਮੈਂਟ ਕਮੇਟੀ ਨੇ ਬਾਊਂਸਰਸ ਨੂੰ ਬੁਲਾ ਕੇ ਪ੍ਰਦਰਸ਼ਨਕਾਰੀਆਂ ਦੇ ਉਖਾੜੇ ਟੈਂਟ ਫਲੈਟਸ ਘਟੀਆ ਸਮੱਗਰੀ ਦੀ ਵਰਤੋਂ ਕਰਨ ਦੇ ਨੇ ਇਲਜ਼ਾਮ ਮੰਗਾਂ ਨੂੰ ਲੈ ਕੇ ਚਰਖੀ ਦਾਗ ਵਿੱਚ ਕਿਸਾਨਾਂ ਨੇ ਕੱਢਿਆ ਟਰੈਕਟਰ ਮਾਰਚ ਸਰਕਾਰ ਨੇ ਦਿੱਤੀ ਚੇਤਾਵਨੀ ਕਿਹਾ ਹਰ ਸਾਲ ਲੈ ਕੇ ਰਹਾਂਗੇ ਆਪਣਾ ਹੱਕ ਗੜਸ਼ੰਕਰ ਦੇ ਪਿੰਡ ਸਦਨਪੁਰ ਚ ਨਾਜਾਇਜ਼ ਮਾਈਨਿੰਗ ਖਿਲਾਫ਼ ਲੋਕਾਂ ਚ ਰੋਸ ਕਿਹਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਵੱਡੇ ਪੱਧਰ ਤੇ ਹੋ ਰਹੀ ਮਾਈਨਿੰਗ ਵਿਭਾਗ ਨੇ ਬਣਦੀ ਕਾਰਵਾਈ ਕਰਨ ਦਾ ਦਿੱਤਾ ਭਰੋਸਾ ਚਰਖੀ ਦਾਦਰੀ ਚ ਨਸ਼ੇ ਖਿਲਾਫ਼ ਕੱਢੀ ਗਈ ਸਾਈਕਲ ਯਾਤਰਾ ਪਿੰਡ ਢੂਡੀਵਾਲ ਤੋਂ 15 ਫਰਵਰੀ ਤੋਂ ਹੋਈ ਸੀ ਯਾਤਰਾ ਦੀ ਸ਼ੁਰੂਆਤ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਚੁਕਾਈ ਜਾ ਰਹੀ ਸੌਂ ਪੰਜਾਬ ਦੇ ਸਰਕਾਰੀ ਸਕੂਲਾਂ ਚ ਦਾਖਲਾ ਮੁਹਿੰਮ ਸ਼ੁਰੂ ਨਾਬਾਦ ਚ ਲੋਕਾਂ ਨੂੰ ਸਰਕਾਰੀ ਸਕੂਲਾਂ ਪ੍ਰਤੀ ਕੀਤਾ ਜਾ ਰਿਹਾ ਜਾਗਰੂਕ ਪਿੰਡ ਪਿੰਡ ਚ ਢੋਲ ਵਜਾ ਕੇ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਚ ਪੜ੍ਹਾਉਣ ਦੀ ਕੀਤੀ ਜਾ ਰਹੀ ਹੈ ਖੰਨਾ ਚ ਰਹਿਣ ਵਾਲੀ ਪ੍ਰਭਜੋਤ ਕੌਰ ਬਣੀ ਜੱਜ ਕਿਹਾ ਪਰਿਵਾਰ ਦੇ ਸਹਿਯੋਗ ਨਾਲ ਮਿਲੀ ਵੱਡੀ ਸਫਲਤਾ ਲੋਕਾਂ ਨੂੰ ਨਿਆਂ ਦੇਣਾ ਹੀ ਰਹੇਗਾ ਜ਼ਿੰਦਗੀ ਦਾ ਟੀਚਾ ਪੰਜਾਬ ਚ ਮੌਸਮ ਨੇ ਫਿਰ ਬਦਲਿਆ ਮਿਜਾਜ਼ ਸਵੇਰ ਤੋਂ ਹੀ ਚੱਲ ਰਹੀਆਂ ਠੰਡੀਆਂ ਹਵਾਵਾਂ ਅੱਜ ਤੋਂ 3 ਦਿਨ ਤੱਕ ਮੀਂਹ ਪੈਣ ਦੀ ਸੰਭਾਵਨਾ ਗੜੇਮਾਰੀ ਦੀ ਵੀ ਚੇਤਾਵਨੀ